ਤੁਹਾਡੀ ਕਿੰਨੀ ਜ਼ਮੀਨ ਆਈ ਇਹਦੇ ਵਿੱਚ? ਮੇਰੇ 40.5 ਕਿੱਲੇ 40 ਹੋ 40 ਦੇ 40 ਕਿੱਲੇ ਆ। 40 ਹੋ ਗਏ। ਨਾਲੇ ਮੈਂ ਆਪ ਵਾਲਿਆਂ ਦਾ ਖਾਸ ਸੀ। ਅੱਛਾ, ਹਾਂ, ਜਿਹੜਾ ਮੁੰਡਿਆਂ ਵਾਲਿਆਂ ਦਾ ਜਿਤਾਇਆ, ਵੋਟਾਂ ਪਾਈਆਂ, ਕੋਲੋਂ ਖਰਚਾ ਕਰਿਆ ਕੋਲੋਂ ਫਿਰ ਤੇ ਸਾਡੇ ਹੱਥ ਵੜਤੇ। ਮੱਕੜ ਸੀ ਤੁਸੀਂ ਮਤਲਬ? ਪੂਰੇ ਚਮਚੇ ਸਮਝ ਲਓ ਹੁਣ ਤਾਂ। ਹਾਂ, ਪੂਰੇ ਸੀਗੇ ਅਸੀਂ। ਤੁਸੀਂ 40 ਕਿੱਲੇ 40 ਕਿੱਲੇ ਸੀਗੇ ਜ਼ਮੀਨ। 40 ਕਿੱਲੇ ਤਾਂ ਵੈਸੇ ਹੀ ਸਰਦਾਰ ਕਹਿੰਦੇ ਆ ਪਿੰਡ 'ਚ। ਸਰਦਾਰੀਆਂ ਹੁਣ ਕਿਹੜਾ ਮੈਂ ਉਹ ਹੁਣ ਤਾਂ ਡੱਬਾ ਚੱਕ ਲੈਣਾ। ਤਿੰਨ ਵਾਲਾ ਟਿਫਨ ਤਿਆਰ ਆ ਹੁਣ।